क्या माँ होता है जवाब तो दे मुसलमान सलाम तो जवाब तो दे सलाम जवाब फिर बड़े नहीं मुसलमान कहने भी कहना क्या बड़े चाहिए सांसी आई चूड़ा ही होला वाला कुआ तो यार ये तो ना यार यानी ना सलाम जवाब मुसलमान थी तो तू सफर सलाम वाला है तू जवाब दे क्या ते को तकलीफ है ओ मर दे तकलीफ नहीं देना 13000 बिल है रोला क्या है ओ 13000 बिल है पे उन सोच बैठे दिया ऐसी भाई जान इंदा ये मसला है ये गरीब है निहायत गरीब है सत तो अठ कनाल इंदी जमीन है इंदे एक डुबालन तो वे छोटन करण वाले कहनी ए बेहो तनहा गरीब है हुकूमत ने इंदे नाल क्या किते 200 यूनिट ते 10000 रुपया बिल भेज दिते ये वो पीरिया हकीकत सही गाल है 200 यूनिट ते 10000 रुपया बिल भेज देने ई गरीब दे घर सब्जी नहीं पकदी हुकूमत ने जुल्म किते एक रिलीफ असा होन मेहरबानी थी सके ता वजीर आला पंजाब वजीर आला साहब रिक्वेस्ट करो रिक्वेस्ट से कहने मेहरबानी थी सके ता एक रिलीफ मिला मने ए बहु गरीब है इन शेर ते मुहर मारिए मुकाला मलेस ना और अगु ते सा ए त नहीं आ सकदे जो कि लेकिन शेर ते मुहर मरत इ को थोड़ी बहुत रिलीफ सब्सिडी मिली वने हाँ। ए बहु गरीब है इन नाल तावन किता वने तावन तो तावन को फांसी दे कड़ा है गरीब को हां सही क्या कर रही फिर बस बिजली के बिल ना मंजूर बिजली के बिल ना मंजूर मां तेरी मंजूर खड़ हां सही क्या खर्चा नहीं कौन बिल जो 10000 आ गए यार ये गरीब क्या के मीटर पर तो घर इकने क्या अल्फाज ना खण दे आके एक अखे से हां इकने 10 रुपए घर च के नहीं डा कि तू भरे जैसे से हां आज जो अमनपुर गए एमसीओ के रा के ना गए एसडीओ साहब कने ਉਹ ਕਸੀ ਮੈਂ ਰੁਪਿਆ ਇੱਕ ਨਹੀਂ ਘਟੇਂਦਾ 5 ਜਾੜੇ ਮੈਂ ਤੂੰ ਆਕੋ ਡੇਟ ਵਧਾ ਦੇਣਾ ਹਾਂ ਵਧਾ 5 ਜਾੜੇ ਜਿਸਾ ਭੇੜ ਕੋਈ ਆਸੂ ਕੀ ਕਰ 5 ਜਾੜੇ ਤੂੰ ਮਿਹਰਬਾਨੀ ਕਰ ਮੀਟਰ ਪਟੇ ਗਰੀਬ 5000 ਕਰ ਦੇ ਨਹੀਂ ਜਾ ਆਪਕੋ ਫਾਸੀ ਦੇਣੀ ਇਹ ਕੰਮ ਤਨਵਾ ਸ਼ਰੀਫ ਵਾਲਿਆਂ ਦਾ ਜੋ ਛੋਟੇ ਵੱਡੇ ਨੇ ਇੱਕੇ ਫਾਸੀ ਚੜ ਸਕਦਾ ਕੋਈ ਨਹੀਂ ਬਚਦਾ ਪਾਕਿਸਤਾਨ ਵਿੱਚ ਉਹ ਜੇ ਫਲਤੀਨ ਵਾਲਿਆਂ ਦੀ ਜੰਗ ਥਈ ਖੜੀ ਹੈ ਪਾਕਿਸਤਾਨ ਦੀ ਜੰਗ ਪੋਸੇ ਜੰਗ ਤਾਂ ਥਈ ਖੜੀ ਹੈ ਮਿਲਾਂਗੇ ਵੀ ਜੁਦਾ ਹੈ ਮੇਰਾ ਆਪ ਦਾ 2 ਲੱਖ ਆ ਵਾਲ ਮਰਨਾ ਵੀ ਅਸੇ ਬਚਦੇ ਯਾਰ ਗਰੀਬ ਕੋ ਰਿਲੀਫ ਮਿਲੇ ਬਰਬਾਦ ਕਰ ਸੱਚੇ ਨਾ ਅਸਾਂ ਇਹਨਾਂ ਦੇ ਨਾਰੇ ਮਾਰੇ ਨਾ ਅਸਾਂ ਹਕੂਮਤ ਨਾਲ ਤਾਵਣ ਕਿਤੇ ਸੇ ਜ਼ਿਆਦ ਕਿਆ ਸਾਰੇ ਨਾਲ ਜ਼ਿਆਦ ਕਿਆ ਸਾਰੇ ਨਾਲ ਇਤਨਾ ਸਾਰੇ ਨਾਲ ਜ਼ਿਆਦ ਕੀ ਯਾਰ 200 ਯੂਨਿਟ ਦਾ 10000 10000 ਤਾਂ ਇਹ ਸ਼ੋਦੇ ਦਾ ਮੈਂ ਸਾਰਾ ਵੀ ਯਾਰ ਲਕਸ਼ਾ ਚਲੇ ਨਾ 5 ਤੋਂ 700 ਕਮਾਣਾ ਮੇਰਾ 1500 ਰੁਪਏ ਬਿੱਲ ਆਇਆ ਕੋਈ ਕਹਿ ਨਹੀਂ 30 ਯੂਨਿਟ 1500 ਇਹ ਕਿੱਥੋਂ ਦੀ ਹਕੂਮਤ ਹੈ ਕਿੱਥੋਂ ਦਾ ਕਾਨੂੰਨ ਹੈ ਇਹਨਾਂ ਦਾ ਕਮਾਵਾ ਖੁਦਾ ਦਾ ਨਾਮ ਨਜ਼ਰੀ ਇਹਨਾਂ ਪੀਰ ਬਾਸ਼ ਪਤਾ ਨਹੀਂ ਤਲੇ ਕਿਵੇਂ ਅਮਲ ਹੈ ਇਹ ਆਪਣਾ ਅਮਲ ਸਮਝ ਨਹੀਂ ਆਉਂਦੀ ਆਪਣਾ ਮੁਲਕ ਹੁਆ ਉੱਤੀ ਤੇ ਹੁਣ ਨਹੀਂ ਥੀ ਨਾ ਇਹ ਨਾ ਤਲੀ ਤੇ ਮੁਲਕ ਦਾ ਅੱਲਾ ਹਾਫਿਜ਼ ਹੈ ਅੱਲਾ ਬਸ ਮਿਹਰਬਾਨੀ ਕੀਤੀ ਕਰੇ ਲੇਕਿਨ ਮੁਲਕ ਦਾ ਅੱਲਾ ਹਾਫਿਜ਼ ਹੈ ਮੁਲਕ ਬਰਬਾਦ ਇੰਨਾ ਕਰੋ ਨਿਜ਼ਾਮ ਨਹੀਂ ਚੱਲਦਾ ਆ ਹੁਣ ਪੈਟਰੋਲ ਚੜਾ ਦੇਵੇਂ ਕੋਈ ਮਸਲਾ ਕਾ ਨਹੀਂ ਡੀਜ਼ਲ ਚੜਾਵੇਂ ਕੋਈ ਬਿੱਲ ਘਟਾਵੇਂ ਲੈਟ ਬਿੱਲ ਤੂੰ ਵਧੇ ਦੇ ਪਹਿਲਾਂ ਹਤੂਵਲ ਵਧੇ ਦੇ ਗਰੀਬ ਕੋ ਰਿਲੀਫ ਨਹੀਂ ਮਿਲਦਾ ਹੈ ਪਿੱਟਦਾ ਬੈਠੇ ਨਹੀਂ ਦੇ 2 ਕਿਲੋ ਰੋਜ਼ ਆਟਾ ਚੱਕੀ ਤੂੰ ਕਿੰਦੇ 10000 ਰੁਪਿਆ ਗਰੀਬ ਕਿਤੂ ਭਰੇ ਕੋ ਸ਼ਬਾ ਸ਼ਰੀਫ ਨਾ ਪਾਇਆ ਇਹ ਕੁੱਟ ਪਾਣੀ ਦਾ ਖੂਨ ਦਾ ਟੀਕਾ ਜੋ ਕੱਢੋ ਇਹ ਖੂਨ ਕੱਢੋ ਇਹ ਪਾਣੀ ਨਿਕਲਦੇ ਇਤਨਾ ਗਰੀਬ ਹੈ ਹੁਣ ਉਹ ਸ਼ਰਬਤ ਨਿਕਲਦੀ ਹੈ ਪਾਣੀ ਨਹੀਂ ਕੋ ਇਤਨਾ ਗਰੀਬ ਹੈ ਇਹਦੇ ਤੇ ਤਰਸ ਕਿਤਾ ਨਹੀਂ ਕੋ ਸਬਸਿਡੀ ਮਿਲੀ ਹੋ ਜੇ ਹਾਂ ਸਬਸਿਡੀ ਨਾ ਮਿਹਰਬਾਨੀ ਕਰੋ ਇਹਦੇ ਨਾਲ ਤਾਮਨ ਕਰੋ ਨਾ ਨੂਨ ਕੋ ਦੇਨੇ ਨਾ ਪੀਪਲ ਪਾਰਟੀ ਕੋ ਦੇਨੇ ਨਾ ਇਮਰਾਨ ਖਾਨ ਨੇ ਕੋਈ ਕੋ ਨਹੀਂ ਸਦੇ ਚੁੱਪ ਕਰਕੇ ਘਰ ਬੈਠਾ ਸੀ ਜਿੰਦੇ ਰਹੇਗੀ ਉਸ ਜਣਾਣੀ ਵੋਟ ਆਏ ਘਰ ਬੈਠੇ ਰਾਸੂ ਕੋਈ ਕੋ ਨਹੀਂ ਸਦੇ ਇਹ ਗੱਲ ਠੀਕ ਕਰੇ ਨਾ ਹਾਂ देवना क्या नहीं वो कोई को नहीं साकू आ क्या देते ने क्या साकू मिले लन मिले बर्बाद कर सकते असा हुन मुंह लुका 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 दे छुप दे वदे से असा इतना नून लीग जा तारीफा करें जाते हद तू ज्यादा इन्होंने सारे नाल ओए किथे हुन वोट काका नून लीग दे लीते ते हुन साडा वीडियो खणे होते झंडे चई वदे क्या साकू ਕਿਹੜੇ ਅਸਾਂ ਨੱਕ ਸ਼ਰਮ ਹਯਾ ਨਾਲ ਸੇ ਲੜਦਾ ਰਹਿ ਗਏ ਸਾਰਾ ਨਾਰੇ ਮਰੇ ਨਾਰੇ ਉਹ ਮ ਨਾਰੇ ਮਰੇ ਮਸੂਦ ਮਜੀਦ ਨੂਨ ਲੀਗ ਦੇ ਉਹ ਨਾਰੇ ਮਰੇ ਮਹਾਦ ਕੁਲ ਜਿਆਦਾ ਸਾਕੂ 100 ਰੁਪਏ ਚ 1 ਰੁਪਏ ਦੀ ਰਿਲੀਫ ਨਹੀਂ ਮਿਲੀ ਇੱਕ ਇੱਕ ਪੇਟੀ ਘਿਓ ਦੀ ਦੇਵੇ ਆ ਜਸ ਲਾਉ ਜੀ ਪੇਟੀ ਦੇ ਮੂੰਹ ਚ ਮੋਤਰ ਸੰਗ ਸਬਜ਼ੀ ਨਹੀਂ ਗਿਣੀ ਦੀ ਯਾਰ ਇਤਨਾ ਸਾਰੇ ਨਾਲ ਸੁਲ ਗਰੀਬਾਂ ਨਾਲ ਬਟ ਜਿਹੜੀ 10 ਰੁਪਏ ਕਿਲੋ ਤੂਰੀ ਆਈ ਹੁਣ ਉਹ ਨਹੀਂ ਗਿਣੀ ਦੀ ਅਸਾਂ 100 ਰੁਪਏ ਕਿਲੋ ਜੀ 200